एक तिरंगा रब करके चल तारा हो जावे मेरे दाता दो मुल्कां विच पाई चारा हो जावे। जन्म अते चनाब तुम गयो ओ पंजाब पंजाबी दा अज कल हो गया इना मंदना साध पंजाबी दा। मां बोली दी फेरी जेकर माला ना हुंदी गुरजीत भी गुरजीत ही रहनी सी कदे गुरजीत अजनाला ना हुंदा। साडी मां बोली पंजाबी देना मान पंजाबी ना भुलना ना भुलना लोगो कदे पंजाबी नू। सब नू दसो ये बोली नहीं गवारा दी कौन समझावे इना नू ये ता सभ्याचारा दी शान नाल पंजाबी बोलो। सब नू दसो ये बोली नहीं गवारा दी कौन समझावे इना नू ये ता सभ्याचारा दी शान नाल पंजाबी बोलो। ना बोलन तो घबरायो जी ना अपनी मां बोली नू भुलियो ते भलायो जी। दो लाइना जेड़े मेरे वीर पाकिस्तान तो भाई जान आए ने मैं उदो लिखिया सी जदों ये एक करतारपुर वाला लांघा खुलिया इमरान ते सिद्धू ने लांघा खुलवा दिता भाई नू भाई नाल मलवा दिता भाई नू भाई नाल मलवा दिता। धन्यवाद जी। ਇਹ ਸਰਹੱਦ ਵੀ ਇੱਕ ਦਿਨ ਚੁੱਕੀ ਜਾਊਗੀ ਇਹ ਸਰਹੱਦ ਵੀ ਇੱਕ ਦਿਨ ਚੁੱਕੀ ਜਾਊਗੀ ਜੱਟੀ ਚੜ੍ਹਦੇ ਪੰਜਾਬ ਦੀ ਲਹਿਨੇ ਦੇ ਗੀਤ ਗਾਊਗੀ ਲਹਿਨੇ ਦੇ ਗੀਤ ਗਾਊਗੀ। ਮਾਂ ਬੋਲੀ ਨੂੰ ਕਰਾਂ ਸਲਾਮਾਂ ਚੁੱਕ ਚੁੱਕ ਸੀਸ ਨਵਾਵਾਂ ਮੈਂ ਪਿਆਰੀ ਮਾਂ ਦੀ ਆਨ ਸ਼ਾਨ ਨੂੰ ਦੁਨੀਆਂ ਵਿੱਚ ਵਧਾਵਾਂ ਮੈਂ। ਹਰ ਬਸਤੀ ਦੀਆਂ ਕੰਧਾਂ ਉੱਤੇ ਇੱਕੋ ਲਫ਼ਜ਼ ਮੁਹੱਬਤ ਲਿਖੀ ਹੈ ਤੇ ਹਰ ਚੌਕ ਚੁਰਾਹੇ ਉੱਤੇ ਮਾਂ ਬੋਲੀ ਹੈ ਤਾਕਤ ਲਿਖੀ ਹੈ ਬਹੁਤ ਅਨੂਠੀ ਬਹੁਤ ਪਿਆਰੀ ਮਾਂ ਬੋਲੀ ਪੰਜਾਬੀ ਸਾਡੀ। ਗੁੜ ਸ਼ਹਿਦ ਮਿਸਰੀ ਦੇ ਵਰਗੀ ਮਿੱਠੀ ਵਾਂਗੂ ਸ਼ਰਬਤ ਲਿਖੀ ਹੈ ਸ਼ਬਦਾਂ ਦਾ ਅਨਮੋਲ ਖਜ਼ਾਨਾ ਰੱਖੇ ਮਾਂ ਬੋਲੀ ਪੰਜਾਬੀ ਤੋਟ ਨਾ ਆਵੇ ਬੋਲਣ ਵੇਲੇ ਇਸ ਵਿੱਚ ਵੱਡੀ ਬਰਕਤ ਲਿਖੀ ਹੈ। ਸੁੱਕ ਰਹੀ ਹੈ ਮੁੱਕ ਰਹੀ ਹੈ ਸਾਡੀ ਮਾਂ ਬੋਲੀ ਪੰਜਾਬੀ ਅੱਜ ਵੀ ਸਰਕਾਰੀ ਦਰਬਾਰੇ ਪਟਰਾਣੀ ਬਣੀ ਬੈਠੀ ਹੈ ਵਿਦੇਸ਼ੀ ਭਾਸ਼ਾ। ਪੰਜਾਬ ਸਿਰਫ ਪੰਜਾਬ ਹੈ ਕੌਣ ਕਹੇ ਚੜ੍ਹਦਾ ਤੇ ਲਹਿੰਦਾ ਪੰਜਾਬ ਔਖੋ ਵੱਖ ਨਾ। ਕੌਣ ਕਹੇ ਚੜ੍ਹਦਾ ਤੇ ਲਹਿੰਦਾ ਪੰਜਾਬ ਔਖੋ ਵੱਖ ਨੇ ਪੰਜਾਬੀ ਮਾਂ ਦੀ ਦੋਵੇਂ ਸੱਜੀ ਖੱਬੀ ਅੱਖ ਨੇ। ਸਾਡੀ ਮਾਂ ਬੋਲੀ ਪੰਜਾਬੀ देना मान पंजाबी नू ना भुलना ना भुलना लोको कदे पंजाबी नू। तां गजलां दे विच करां मैं जिगर पंजाबी दा दीवा इस दा गुल ना हो जाए एहो फिकर पंजाबी दा। मां बोली दी फेरी जेकर माला ना हुंदी ਗੁਰਜੀਤ ਵੀ ਗੁਰਜੀਤ ਹੀ ਰਹਿਣੀ ਸੀ ਕਦੇ ਗੁਰਜੀਤ ਅਜਨਾਲਾ ਨਾ ਹੁੰਦਾ। ਜੁੱਤੀ ਕਸੂਰੀ ਪੈਰੀ ਨਾ ਪੂਰੀ ਹਾਏ ਰਬਾਵੇ ਸਾਨੂੰ ਤੁਰਨਾ ਪਿਆ ਹਾਏ ਰਬਾਵੇ ਸਾਨੂੰ ਤੁਰਨਾ ਪਿਆ ਜਿੰਨਾ ਰਹਾ सारे ना जाना नी राही वे सानू मुड़ना पिया ओ नी राही वे सानू मुड़ना पिया। ਲੈਂਦੇ ਪੰਜਾਬ ਵਾਲਾ ਮਸਤ ਸਤਲੁਜ ਚੋਂ 35 ਦੀ ਚੁੱਭੀ
सतलुज चों पैंती दी चुबी रावी चों नुक्तियां दी माला सतलुज चों पैंती दी चुबी ते रावी चों नुक्तियां दी माला जेलम अते चनाब तो मंगयो ओ पंजाब पंजाबी दा जेलम अते चनाब तो मंगयो ओ पंजाब पंजाबी दा आज कल हो गया एना मंदड़ा साध पंजाबी दा गूगल कोलों पुछ दिया अनुवाद पंजाबी दा तेनू नहीं पंजाबी आंदी गल नहीं मेरे दिल नू पौंदी ए तां बड़े ज्ञान दी चाबी यारा तू भी सिख पंजाबी फुल्ला चों जो फुल नाबी रंगा चों जो रंग गुलाबी इस दी रंगत लाजवाबी यारा तू भी सिख पंजाबी बाबियां दी इस विच बाणी भाव सागर तो पार लंघाणी शायर लेखक दी मन पाउनी मिठी बोली बनी किताबी यारा तू भी सिख पंजाबी कुछ थाथों होया कुछ साथों होया कुछ इधर रोया कुछ उधर रोया हो एक तिरंगा रब करके चंग तारा हो जावे मेरे दाता दो मुल्का विच भाईचारा हो जावे मेरे दाता दो मुल्का विच भाईचारा हो जावे मैनू लै दियो गुरमुखी कायदा मैं पंजाबी पढ़नी हाँ मैं मां बोली दी कुखों जाया कूड़ा ऐड़ा गुड़ती दे विच आया मैं मां बोली दी उंगल फड़नी हाँ मैनू लै दियो गुरमुखी कायदा मैं पंजाबी पढ़नी हाँ मां बोली दी की सिफत करां एनी योगी नहीं कोई लिख तरां मिठी ते रसीली सुन दिल बागो बाग हुंदा है लोरियां घोड़ियां इस च ही सुहाग हुंदा है जीवन दे हर पल नू अपने शब्दां विच समेटदी है हर मां अपनी होंद अपने बच्चियां विच देखदी है हर मां अपनी होंद अपने बच्चियां विच देखदी है पानी छिड़की मिट्टी दी सुगंध नहीं भुलदी ओही खुशबू अज भी है साहां विच घुलदी मक्खन ते लस्सियां भावें हर पासे ने मिलदे फिर भी पंजाब विच बसिया है दिल दे गर्मी दे विच ओह गलियां च भजना सर्दी दे विच मूंगफली ते रिओड़ियां नू चबना लोहड़ी दिवाली दियां रौनकां नहीं लभदियां अमृत वेले दियां आवाज़ां नहीं हुण कन्नां विच वजदियां जीवन विच मैं की खोया की पाया है इस गल मैनू मुड़ मुड़ सोचण लाया है मेरी पैदाइश तो 7 साल बाद दी है ये जो पाणे वापरे हैगे मेरे वालदान ते नानके उधरों आए सी जदों भी मामियां नाल गल हुंदी सी जां घर किते हुंदी सी आजादी की गल असी कह दे नहीं पढ़दे हां ने तो उन्हां दा इह हुंदा सी असी तां उजड़ के आए हाँ असी हल्लिया वेले आए हाँ ते ओ जखम जिहड़े आ ओ सारे दे सारे उवें ही किते ना किते रस्ते रहिंदे आ ते मैनू इउं लग्गिया जद मेरे पासे पासे ये सज्जन बैठे सी तां मैं सोच रहा सी कि मैं ननकाणे दे उन्हां पिंडां दीआं गलियां दे विचों दी घूम रहा उन्हां घरां दे विचों दी जिथे किते मेरे मापे घूमदे हुए रहे होण साड़ी होंद जिहड़ी है साड़ी भाषा दे करके जां साड़ी बोली दे करके जुड़ी हुई है असी भावें किसे रंग दे विच होईए जदों पंजाबी बोलांगे तां असी अपने आप पहचाने जावांगे कि असी पंजाबी मतलब कोई भी जे सानू सारे मजहब धर्म ये सिखाउंदे आ कि असी मुहब्बत करनी है तो फिर आपां ये सोचिए कि हुकमराना दा काम कदे भी जोड़न दा नहीं रहा तो रियाया नू भी चाहिदा कि जेड़े थोनू तोड़दे आ मरोड़दे आ
असी उन्हां नूं मरोड़न की कोशिश करिए शब्दां दे नाल। मेरा नाम गुरप्रीत सिंह है जी, जिला फरीदकोट, बाबा फरीद की धरती तो आया। इस कॉन्फ्रेंस जा के बड़ा माण महसूस करते हैं क्योंकि इत्थे पंजाबी माँ बोली ते पिछले दो दिन तो चर्चा हो रही है कि असीं पंजाबी माँ बोली नूं किवें होर उपर लेके जा सकते हैं। खास गल इस कॉन्फ्रेंस दे विच जिहड़े साडे लहिंदे पंजाब तो साडे भरा चल के आए हैं उन्हां दे विचार भी सुने ते उन्हां नूं मिलन दा मौका मिलिया ते बड़ी खुशी होई। असीं चाहुंदे हां कि आने वाले समय च इहो जिहियां कॉन्फ्रेंसां होर हुंदियां रहिण तां कि जिहड़ी साडी नवीं पीढ़ी है ਉਹ ਪੰਜਾਬੀ ਜ਼ੁਬਾਨ ਨਾਲ ਜੁੜ ਸਕੇ। ਮੇਰਾ ਨਾਮ ਪ੍ਰਿੰਸੀਪਲ ਡਾਕਟਰ ਗੁਰਜੰਟ ਸਿੰਘ, ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਲਜ ਹੈ ਨਵਾਂ ਸ਼ਹਿਰ ਦੇ ਨੇੜੇ ਮੁਕੰਦਪੁਰ, ਅਮਰਦੀਪ ਸ਼ੇਰਗਿੱਲ ਮੈਮੋਰੀਅਲ ਕਾਲਜ, ਉੱਥੋਂ ਰੀਸੈਂਟਲੀ ਪ੍ਰਿੰਸੀਪਲ ਰਿਟਾਇਰਡ ਹੋਇਆ। ਅਤੇ ਇਹ ਜਿਹੜਾ ਵਿਸ਼ਵ ਪੰਜਾਬੀ ਸਭਾ ਦੇ ਚੇਅਰਮੈਨ ਕਥੂਰੀਆ ਸਾਹਿਬ ਅਤੇ ਪ੍ਰੈਜ਼ੀਡੈਂਟ ਬਲਬੀਰ ਕੌਰ, ਉਹਨਾਂ ਦਾ ਜਿਹੜਾ ਇਹ ਉਪਰਾਲਾ ਹੈ ਬੜਾ ਮੈਨੂੰ ਅੱਛਾ ਲੱਗਿਆ ਕਿਉਂਕਿ ਉਹਨਾਂ ਨੇ ਸਿਰਫ 6 ਮਹੀਨੇ ਦੇ ਵਿੱਚ ਉਹ ਕੰਮ ਕੀਤੇ ਨੇ ਜਿਹੜੀਆਂ ਸਾਡੀਆਂ ਸਥਾਪਿਤ ਸਭਾਵਾਂ ਨੇ ਉਹ ਹਾਲੇ ਤੱਕ ਸ਼ਾਇਦ ਨਹੀਂ ਕਰ ਸਕੇ। ਪੂਰੀ ਆਸ ਆ ਕਿ ਇਹਦੇ 'ਚ ਉਹ ਕਾਮਯਾਬ ਹੋਣਗੇ, ਅਸੀਂ ਸਾਰੇ ਰਲ ਕੇ ਹੰਬਲਾ ਮਾਰਾਂਗੇ ਲਹਿੰਦੇ ਪੰਜਾਬ ਵਾਲੇ ਦੀ, ਚੜ੍ਹਦੇ ਪੰਜਾਬ ਵਾਲੇ ਵੀ, ਅਮੈਰੀਕਾ, ਕਨੇਡਾ, ਆਸਟ੍ਰੇਲੀਆ, ਬਾਕੀ ਸਟੇਟਸ ਵਾਲੇ ਵੀ। ਥੈਂਕ ਯੂ। ਮੇਰਾ ਨਾਮ ਸੁਖਚੈਨ ਸਿੰਘ ਹੈ ਜੀ ਅਤੇ ਸ਼ਹਿਰ ਸਾਡਾ ਮੋਗਾ ਪੰਜਾਬ ਦੇ ਵਿੱਚ, ਅਤੇ ਪਿੰਡ ਮੇਰਾ ਠੱਠੀ ਭਾਈ ਕੀ ਆ ਭਗਤੇ ਭਾਈ ਕੋਲ। ਵਿਸ਼ਵ ਪੰਜਾਬੀ ਕਾਨਫਰੰਸ ਕਨੇਡਾ ਦੀ ਜੋ ਰਿਜ਼ਰਵੇਸ਼ਨ ਇੱਕ ਸਭਾ ਹੈ ਅਤੇ ਮੈਂ ਇਹਦੇ ਵਿੱਚ ਪਹਿਲੀ ਵਾਰ ਸ਼ਿਰਕਤ ਕੀਤੀ ਹੈ ਅਤੇ ਲਹਿੰਦੇ ਅਤੇ ਚੜ੍ਹਦੇ ਪੰਜਾਬ ਦਾ ਜਿਹੜਾ ਮੇਲ ਹੋਇਆ ਉਹਦੇ 'ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਅਤੇ ਮੈਂ ਮਾਂ ਬੋਲੀ ਪੰਜਾਬੀ ਨੂੰ ਅੱਗੇ ਰੱਖ ਕੇ ਚੱਲਦਾ। ਮੇਰੇ ਮੋਬਾਈਲ ਦੇ ਵਿੱਚ ਵੀ ਜਿਹੜੀ ਟਾਈਪਿੰਗ ਆ ਉਹ ਮਾਂ ਬੋਲੀ ਪੰਜਾਬੀ ਦੀ ਹੈ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਜੀ ਆਇਆਂ ਨੂੰ ਕਹਿੰਦਾ, ਸਾਰਿਆਂ ਨੂੰ, ਸਾਰੀ ਕਮਿਊਨਿਟੀ ਨੂੰ ਬਹੁਤ ਬਹੁਤ ਧੰਨਵਾਦ। ਮੈਂ ਹਾਂ ਮੀਆਂ ਆਸਫ ਅਲੀ, ਸਦਰ ਪੰਜਾਬੀ ਮਹਾਤ ਅਤੇ ਵਰਲਡ ਪੰਜਾਬੀ ਕਾਨਫਰੰਸ ਵਿੱਚ ਰਲਤ ਵਾਸਤੇ ਅਸੀਂ ਦੁਬਈ ਆਏ ਹੋਏ ਸੀਗੇ। ਬੜੀ ਸ਼ਾਨਦਾਰ ਕਾਨਫਰੰਸ ਹੋਈ, ਪੰਜਾਬੀਆਂ 'ਤੇ ਮਸਾਇਲ ਡਿਸਕਸ ਹੋਏ, ਪੰਜਾਬੀ ਜ਼ੁਬਾਨ ਦਾ ਮਸਲਾ ਜਿਹੜਾ ਸਭ ਤੋਂ ਵੱਡਾ ਉਹ ਡਿਸਕਸ ਹੋਇਆ ਅਤੇ ਉਹਦੇ ਉੱਤੇ ਉਹਦੀ ਤਰੱਕੀ ਲਈ ਅਤੇ ਉਹਦੀ ਬਕਾ ਲਈ ਇੱਥੇ ਪਲੈਨ ਵੀ ਹੋਏ ਔਰ ਚੀਜ਼ਾਂ ਤਿਆਰ ਵੀ ਹੋਈਆਂ ਔਰ ਇਹ ਚੀਜ਼ ਬੜਾ ਅੱਗੇ ਜਾ ਕੇ ਬੜੀ ਫਾਇਦੇਮੰਦ ਹੋਏਗੀ ਕਿਉਂਕਿ ਬਹੁਤ ਸਾਰੇ ਮਾਮਲਾਤ ਆ ਜਿਹੜੇ ਬਿਹਤਰ ਹੋਣਗੇ ਔਰ ਕਈ ਨਵੀਆਂ ਜਿਹੜੀਆਂ ਚੀਜ਼ਾਂ ਇਸ ਤੋਂ ਬਾਅਦ ਸਾਹਮਣੇ ਆਉਣ। ਮੇਰਾ ਨਾਮ ਹੈ ਕਮਰਾਨ ਗੋਂਦਲ, ਲਹਿੰਦੇ ਪੰਜਾਬ ਤੋਂ, ਡਿਸਟ੍ਰਿਕਟ ਮੰਡੀ ਬੋਲਦੀ, ਡਿਸਟ੍ਰਿਕਟ ਗੁਜਰਾਤ ਸਿੰਧ। ਅਤੇ ਮੈਂ ਇੱਥੇ ਪੰਜਾਬੀ ਇੰਟਰਨੈਸ਼ਨਲ ਕਾਨਫਰੰਸ ਜਿਹੜੀ ਮੁਨੱਕਦ ਹੋਈ ਉਸ ਦੇ ਵਿੱਚ ਪਹੁੰਚਿਆ। ਬਹੁਤ ਵਧੀਆ ਲੱਗਿਆ ਸਭ ਦੇ ਨਾਲ ਮਿਲ ਕੇ, ਮੋਸਟਲੀ ਚੜ੍ਹਦੇ ਪੰਜਾਬ ਤੋਂ ਜਿਹੜੇ ਆਏ ਨੇ ਰਾਈਟਰਸ ਆਏ ਨੇ, ਬਾਕੀ ਦੂਸਰੀ ਸ਼ਖਸੀਅਤ ਉਹਨਾਂ ਦੇ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਜਿਹੜੇ ਮੇਰੇ ਨਾਲ ਪਾਲ ਜੀ ਸਾਹਿਬ ਨੇ ਅਤੇ ਇਹਨਾਂ ਦੀ ਵੀ ਇੱਕ ਰਿਕੁਐਸਟ ਹੈ ਕਿ ਇਹਨਾਂ ਦਾ ਗੀਤ ਇੱਕ ਆ ਰਿਹਾ ਜਗਤਾਰ ਫਤਿਹਪੁਰ ਜੀ ਦਾ, ਪਾਪੂ ਜੀ, ਬਾਪੂ ਜੀ ਅਤੇ ਜਗਦੀਸ਼ ਸਿੰਘ ਜੀ ਦੀ ਆਵਾਜ਼ ਦੇ ਵਿੱਚ। ਸਭ ਬਹੁਤ ਸਭ ਸੁਣੋ ਉਸ ਨੂੰ ਅਤੇ ਆਪਣੇ ਕਮੈਂਟਸ ਦਿਓ ਉਹਦੇ ਨੂੰ। ਬਹੁਤ ਸ਼ੁਕਰੀਆ ਬਹੁਤ। ਮੈਂ ਪਾਲ ਜਲੰਧਰੀ ਅਤੇ ਅੱਜ ਪੰਜਾਬ ਕਾਨਫਰੰਸ ਸੀਗੀ ਪੰਜਾਬ ਸਭਾ ਵੱਲੋਂ ਕਨੇਡਾ ਵੱਲੋਂ। ਬਹੁਤ ਵਧੀਆ ਲੱਗਾ ਜੀ ਅੱਜ ਕਾਨਫਰੰਸ ਦੇ ਵਿੱਚ ਆ ਕੇ ਜੋ ਕਨੇਡਾ ਵਾਲਿਆਂ ਵੱਲੋਂ ਕਰਵਾਈ ਗਈ ਸੀ। ਸੋ ਬਹੁਤ ਮਾਣ ਮਹਿਸੂਸ ਹੋਇਆ ਕਿ ਮਾਂ ਬੋਲੀ ਪੰਜਾਬੀ ਨੂੰ ਬਚਾਉਣ ਲਈ ਸਾਡੇ ਜਿੰਨੇ ਵੀ ਵੱਡੇ ਰਾਈਟਰ ਤੋਂ ਲੇਖਕ ਨੇ, ਸੋ ਸਾਰੇ ਇੱਥੇ ਪਹੁੰਚ ਕੇ ਉਹਦੇ ਲਈ ਕੁਝ ਨਾ ਕੁਝ ਕਰ ਰਹੇ ਨੇ। ਸੋ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ। ਮੈਂ ਡਾਕਟਰ ਤਰਸੇਮ ਸਿੰਘ ਗੋਲਨ ਤਰਨ ਤਾਰਨ ਤੋਂ, ਵੇਖ ਕੇ ਬਹੁਤ ਵੀ ਚੰਗਾ ਲੱਗਿਆ। ਦੂਜਾ ਇਹ ਆ ਵੀ ਸਾਡੇ ਪਾਕਿਸਤਾਨੀ ਵੀਰ ਉੱਧਰਲੇ ਪੰਜਾਬੀ ਅਤੇ ਇੱਧਰਲੇ ਵੀ ਅਸੀਂ ਆਏ ਹਾਂ ਵੀ ਵਿਚਾਰ ਸਾਂਝੇ ਕੀਤੇ ਆ ਅਤੇ ਸਾਡੀ ਇੱਕ ਬੋਲੀ ਆ, ਬੜੀ ਖੁਸ਼ੀ ਹੋਈ ਆ ਇਹਦੇ ਵਿੱਚ। ਅਤੇ ਮੈਂ ਇਹੋ ਹੀ ਚਾਹੁੰਦਾ ਵਾਂ ਵੀ ਇਸੇ ਤਰ੍ਹਾਂ ਪੰਜਾਬੀ ਮਾਂ ਬੋਲੀ ਲਈ ਇਹਦੇ ਚੰਗੇ ਉਪਰਾਲੇ ਹੁੰਦੇ ਰਹਿਣ ਅਤੇ ਦੇਸ਼ਾਂ ਵੀ ਵਿਦੇਸ਼ਾਂ ਦੇ ਵਿੱਚ ਪੰਜਾਬੀ ਮਾਂ ਬੋਲੀ ਦਾ ਜਿਹੜਾ ਵਾ ਪ੍ਰਸਾਰ ਹੁੰਦਾ ਰਹੇ। ਸੋ ਮੈਂ ਸਤਿੰਦਰ ਸਿੰਘ, ਪ੍ਰਧਾਨ ਵਿਸ਼ਵ ਪੰਜਾਬੀ ਸਭਾ ਕੈਨੇਡਾ, ਅਤੇ ਸਾਰਿਆਂ ਨੂੰ ਮਤਲਬ ਇੱਥੇ ਦੁਬਈ ਆਉਣ 'ਤੇ ਬਹੁਤ ਬਹੁਤ ਧੰਨਵਾਦ। ਪ੍ਰੋਗਰਾਮ ਕਰਵਾਇਆ, ਬਹੁਤ ਹੀ ਵਧੀਆ ਪ੍ਰੋਗਰਾਮ ਹੋਇਆ। ਕਥੂਰੀਆ ਸਾਹਿਬ ਦਾ ਸਪੈਸ਼ਲ ਸ਼ੁਕਰਾਨਾ ਕਰਦੇ ਹਾਂ ਜੀ ਅਸੀਂ, ਨਾਲ ਸਾਡੇ ਪਾਕਿਸਤਾਨੀ ਭਰਾ ਵੀਰ ਜਿਹੜੇ ਆਏ ਆ। ਬਹੁਤ ਹੀ ਵਧੀਆ ਲੱਗਾ, ਜ਼ਿੰਦਗੀ ਦਾ ਪਹਿਲਾ ਪ੍ਰੋਗਰਾਮ ਸੀਗਾ ਲੇਕਿਨ ਬੜਾ ਕੁਛ ਸਿੱਖਣ ਨੂੰ ਮਿਲਿਆ, ਸ਼ੁਰੂਆਤ ਸਾਡੀ ਇੱਥੋਂ ਹੋਈ। ਥੈਂਕ ਯੂ ਵੈਰੀ ਮੱਚ।